ਐਸੋਸੀਏਸ਼ਨ ਵੱਲੋਂ ਫਾਇਰ ਵਰਕਸ ਐਸੋਸੀਏਸ਼ਨ ਵੱਲੋਂ ਪਲਟਨ ਪਾਰਕ ਦੀ ਯੂਨੀਅਨ ਦਾ ਪ੍ਰਧਾਨ ਦੇ ਨਾਤੇ ਮੈਂ ਕਹਿ ਰਿਹਾ ਕਿ ਸਾਡੇ ਨਾਲ ਜੋ ਵੀ ਸੁਪਰੀਮ ਕੋਰਟ ਨੇ ਹਾਈ ਕੋਰਟ ਨੇ ਕੀਤਾ ਵਾ ਬਹੁਤ ਹੀ ਜ਼ਿਆਦਾ ਮਾੜਾ। 6 ਮਹੀਨੇ 3 ਮਹੀਨੇ 2 ਮਹੀਨੇ ਵੀ ਸਾਨੂੰ ਕਹਿ ਦਿੰਦੇ ਕਿ ਪਟਾਕਾ ਨਹੀਂ ਵਿਕਣਾ ਪੰਜਾਬ ਦੇ ਵਿੱਚ ਅਤੇ ਅਸੀਂ ਇਹਨਾਂ ਕੰਮ ਨਾ ਹੀ ਕਰਦੇ। ਹੁਣ ਸਾਡੇ ਨਾਲ ਜਿੰਨੀ ਵੀ ਸੰਗਤ ਹੈਗੀ ਆ 100 ਬੰਦਾ ਵਪਾਰ ਮੰਡਲ ਦਾ, ਉਹ ਸਾਰੇ ਵਿਚਾਰੇ ਕੀ ਕਰੂਗੇ, ਕੀ ਇੱਥੇ ਜਾਊਗੇ, ਕੀ ਗੱਲਬਾਤ ਹੈਗੀ ਆ। ਇਹਦੇ ਨਾਲ ਅਸੀਂ ਵੀ ਇੰਨੇ ਪਰੇਸ਼ਾਨ ਹਾਂ, ਸਾਡਾ ਵਪਾਰ ਦਾ ਨਾਸ ਕਰ ਦਿੱਤਾ ਗਿਆ ਵਾ। ਪਹਿਲਾਂ ਦੱਸ ਦਿੰਦੇ ਸਾਨੂੰ ਕੋਈ ਦੁੱਖ ਨਹੀਂ ਹੋਣਾ ਸੀ ਅਤੇ ਅਸੀਂ ਇਹਦੇ ਨਾਲ ਸਹਿਮਤ ਸੀ। ਇਹ ਕੀ ਹੈ, 3 ਦਿਨ ਪਹਿਲਾਂ ਸੁਪਰੀਮ ਕੋਰਟ ਦੇ ਹਾਈ ਕੋਰਟ ਕਹੇ ਕਿ ਪਟਾਕਾ ਨਹੀਂ ਵੇਚਣ ਦੇਣਾ, ਇਹ ਕਿਹੜਾ ਧਰਮ ਆ ਸਾਡਾ? ਇੱਥੇ ਇੰਡੀਆ 'ਚ ਰਹਿ ਕੇ ਅਸੀਂ ਪਟਾਕਾ ਨਹੀਂ ਵੇਚ ਸਕਦੇ ਤਾਂ ਉਹਦਾ ਫਾਇਦਾ ਕੀ ਹੋਇਆ ਵਾ? ਬਾਹਰਲੇ ਮੁਲਕਾਂ ਦੇ ਵਿੱਚ 147 ਦੇ ਵਿੱਚ 31 ਦਸੰਬਰ ਨੂੰ ਪਟਾਕਾ ਚੱਲ ਸਕਦਾ ਅਤੇ ਇੰਡੀਆ ਦੇ ਵਿੱਚ ਪਟਾਕਾ ਬੈਨ, ਇਹਦਾ ਨਵਾਂ ਹੀ ਕਾਨੂੰਨ ਦੇਖਿਆ ਜ਼ਿੰਦਗੀ ਦੇ ਵਿੱਚ ਇੱਥੇ ਜੰਮ ਕੇ ਵੀ। ਅਸੀਂ ਪਟਾਕਾ ਅਤੇ ਪੁਰਾਣੇ ਰਹਿਣ ਵਾਲੇ ਸ਼ਹਿਰਦਾਰ ਹਾਂ ਅਤੇ ਇਹ ਸਾਡਾ ਹਾਲ ਹੋਇਆ ਇੱਥੇ। ਤੁਸੀਂ ਹਾਈ ਕੋਰਟ ਦੇ ਫੈਸਲੇ ਨੂੰ ਤਾਨਾਸ਼ਾਹੀ? ਹਾਂ ਬਿਲਕੁਲ ਨਹੀਂ, ਇਹਦੇ ਨਹੀਂ, ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਹੋਰ ਕੀ ਕਹਾਂਗੇ? ਅਸੀਂ ਧੰਨਵਾਦ ਕਰਦੇ ਉਹਨਾਂ ਦਾ, ਤਾਨਾਸ਼ਾਹੀ ਕਹਿ ਕੇ ਕੀ ਲਵਾਂਗੇ? ਅਸੀਂ ਉਹਨਾਂ ਦੇ ਮੂਹਰੇ ਹੱਥ ਜੋੜਦੇ ਹਾਂ ਅਤੇ ਜੋ ਕੀਤਾ ਤੁਸੀਂ ਵਧੀਆ ਕੀਤਾ ਸਾਡੇ ਵਾਸਤੇ। ਪਹਿਲੋਂ ਕਹਿ, ਹਾਂਜੀ, ਆਪਣਾ ਕੀ ਨਾਂ ਹੈ? ਜਿਹੜੀਆਂ ਦੁਕਾਨਾਂ ਬੰਦ ਅੱਜ ਕਰ ਦਿੱਤੀਆਂ ਪਟਾਕਾ ਮਾਰਕੀਟ ਦੀਆਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਰਵੀ ਮਹਾਜਨ, ਪ੍ਰਧਾਨ ਮਹਾਂਵੀਰ ਬਜਰੰਗਬਲੀ ਫਾਇਰ ਵਰਕਸ ਤੋਂ ਬੋਲ ਰਿਹਾ। ਜਿਹੜੀ ਅੱਜ ਸਰਕਾਰ ਵੱਲੋਂ ਮਤਲਬ ਕਿ ਹਾਈ ਕੋਰਟ ਦੇ ਆਰਡਰ 'ਤੇ ਦੁਕਾਨਾਂ ਬੰਦ ਹੋਈਆਂ, ਇਹ ਸਾਡੇ ਵਪਾਰੀਆਂ ਲਈ ਬਹੁਤ ਨੁਕਸਾਨਦਾਇਕ ਹੈ। ਇੱਕ ਆਖਰ ਐਤਵਾਰ ਹੋਣ ਦੇ ਖਾਤਰ, ਇਸ ਐਤਵਾਰ ਨੂੰ ਸਾਰੇ ਵਪਾਰੀ ਲੋਕ ਨੇ ਰੱਖਿਆ ਦਾ ਸੀਗਾ ਕਿ ਚਲੋ ਇੱਕ ਐਤਵਾਰ ਆਏਗਾ ਔਰ ਅਸੀਂ ਇੱਥੇ ਆਪਣਾ ਸਾਰਾ ਮਾਲ ਸਾਡਾ ਜਿਹੜਾ ਖਤਮ ਹੋਏਗਾ। ਅੱਜ ਸਾਰੇ ਉਹ ਦਫ਼ਤਰਾਂ ਵਾਲਿਆਂ ਨੂੰ ਵੀ, ਦੁਕਾਨਦਾਰਾਂ ਨੂੰ ਵੀ ਔਰ ਬਾਕੀ ਵੀ ਵਪਾਰਕ ਸੰਸਥਾਨਾਂ ਜਿਹੜੀਆਂ ਉੱਥੇ ਛੁੱਟੀਆਂ ਸੀਗੀਆਂ, ਜਿਸ ਕਰਕੇ ਬੱਚੇ ਦੇ ਸਕੂਲ ਵੀ ਬੰਦ ਸੀਗਾ। ਬੱਚਿਆਂ ਨੇ ਵੀ ਆਪਣੇ ਮਾਂ ਪਿਓ ਨੂੰ ਲੈ ਕੇ ਮਾਰਕੀਟ 'ਚ ਆਉਣਾ ਸੀ ਔਰ ਉਹਨਾਂ ਸਾਡਾ ਜਿਹੜਾ ਮਾਲ ਸੀ, ਇਸ ਐਤਵਾਰ ਦੇ ਇੰਤਜ਼ਾਰ ਦੇ ਵਿੱਚ ਹੀ ਸਾਡਾ ਜਿਹੜਾ ਮਾਲ ਅੱਜ ਇੰਤਜ਼ਾਰ ਸੀ, ਅੱਜ ਮਾਰਕੀਟ ਖੁੱਲ੍ਹੇਗੀ ਔਰ ਸਾਰਾ ਬਾਜ਼ਾਰ, ਸਾਰਾ ਸ਼ਹਿਰ ਜਿਹੜਾ ਅੱਜ ਆਪਣਾ ਪਟਾਕਾ ਖਰੀਦਣ ਆਏਗਾ ਔਰ ਸਾਡਾ ਪਟਾਕਾ ਖਤਮ ਹੋਏਗਾ। ਲੇਕਿਨ ਜੋ ਹਾਈ ਕੋਰਟ ਨੇ ਜੋ ਆਰਡਰ ਦਿੱਤਾ ਉਹ ਸਾਡੇ ਸਿਰ ਮੱਥੇ ਦੇ, ਅਸੀਂ ਹੁਣ ਜੋ ਵੀ ਹੈ ਅੱਜ ਤੋਂ ਮਤਲਬ 2 ਦਿਨ ਬਾਅਦ ਜਿਹੜੀ ਦੁਕਾਨਾਂ ਸੀ ਅਲਾਟਮੈਂਟ ਸਾਡੀਆਂ ਲਾਇਸੈਂਸ ਕਰਨਗੇ, ਉਸ ਲਾਇਸੈਂਸ ਦੇ ਆਧਾਰ 'ਤੇ ਅਸੀਂ ਅੱਜ ਮਾਰਕੀਟ ਖੋਲ੍ਹਾਂਗੇ ਔਰ ਉਸ ਆਸ਼ਾ ਪ੍ਰਭੂ ਦੇ ਉੱਤੇ ਪ੍ਰਾਰਥਨਾ ਕਰਦੇ ਹਾਂ ਕਿ ਜਿਹੜੇ ਬੰਦੇ ਵੀ ਆ ਕੇ ਇੱਥੇ ਦੁਕਾਨਾਂ ਨੂੰ ਅਲਾਟਮੈਂਟ ਹੁੰਦੀਆਂ, ਉਹ ਆਪਣੇ ਮਾਲ ਜਿਹੜਾ ਉਹਨਾਂ ਦਾ ਅੱਛੀ ਤਰ੍ਹਾਂ ਸਾਰਾ ਮਾਲ ਖਤਮ ਹੋਏ ਔਰ ਤਾਂ ਕਿ ਉਹ ਆਪਣਾ ਜਿਹੜਾ ਮਾਲ ਬਚੇ, ਕੋਈ ਮਾਲ ਉਹਨਾਂ ਕਿਸੇ ਦਾ ਮਾਲ ਨਾ ਬਚੇ। ਮਾਲ ਜੇ ਬਚਿਆ ਤਾਂ ਉਹਨਾਂ ਨੂੰ ਅੱਗੇ ਸੰਭਾਲਣਾ ਵੀ ਬਹੁਤ ਮੁਸ਼ਕਲ ਹੋ ਜਾਣਾ ਔਰ ਇਸ ਕਰਕੇ ਅਸੀਂ ਪ੍ਰਾਰਥਨਾ ਪ੍ਰਭੂ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਜੇ ਪ੍ਰਭੂ ਹੈ ਜਿਹੜੇ ਵੀ ਆਪਣੇ ਲਾਇਸੈਂਸ ਹੋਲਡਰ ਜਿਹਨਾਂ ਨੂੰ ਲਾਇਸੈਂਸ ਉੱਤੇ ਅਲਾਟ ਹੁੰਦੇ ਆ, ਉਹਨਾਂ ਸਾਰਿਆਂ ਦਾ ਮਾਲ ਆਪਣਾ ਸਾਰਾ ਮਾਲ ਅੱਛੀ ਤਰ੍ਹਾਂ ਵਿਕਣ, ਲੋਕ ਖੂਬ ਆਪਣੀ ਜਿਹੜੀ ਦੀਵਾਲੀ ਆ 6 ਤੋਂ ਲੈ ਕੇ 9:30 ਤੱਕ ਖੂਬ ਤਰ੍ਹਾਂ ਅੱਛੀ ਤਰ੍ਹਾਂ ਮਨਾਉਣ ਔਰ ਸਰਕਾਰ ਦੇ ਅੱਗੇ ਥੋੜ੍ਹੀ ਪ੍ਰਾਰਥਨਾ ਕਰਦੇ ਹਾਂ ਕਿ ਜੇ ਆਪਣੀ ਅੱਜ ਇਸ ਟਾਈਮ ਜਿਹੜਾ 6 ਤੋਂ 9:30 ਦਿੱਤਾ, ਜੇ ਇਹਨੂੰ 11 ਤੱਕ ਸਾਡਾ ਇਸ ਟਾਈਮ ਨੂੰ ਕਰ ਦੇਣ ਤਾਂ ਅਸੀਂ ਸਰਕਾਰ ਦਾ ਔਰ ਆਪਾਂ ਮਾਨਯ ਜਿਹੜੇ ਆਪਣਾ ਹਾਈ ਕੋਰਟ ਆ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਾਂਗੇ। ਜੇ ਗੱਲ ਕਰੀਏ ਆਪਾਂ 100 ਦੁਕਾਨਾਂ 'ਚੋਂ ਸਿਰਫ 20 ਦੁਕਾਨਾਂ ਨੂੰ ਲਾਇਸੈਂਸ ਮਿਲਦੇ ਆ ਅਤੇ ਬਾਕੀ ਦੁਕਾਨਾਂ ਵਾਲੇ ਆਪਣੇ ਪਟਾਕਿਆਂ ਦਾ ਕੀ ਕਰਨਗੇ? ਬਾਕੀ ਦੇਖੋ ਜੀ, ਜੇ ਦੁਕਾਨਾਂ ਦੇ ਜੇ ਕਿਸੇ 20 ਲਾਟ ਵੀ ਹੁੰਦੇ ਆ ਤਾਂ ਬਾਕੀ ਦੁਕਾਨਦਾਰ ਜੇ ਉਸ ਦੁਕਾਨਦਾਰਾਂ ਨੂੰ ਆਪਣੇ ਇੱਕ ਦੂਜੇ ਨੂੰ ਮਾਲ ਵੇਚ ਕੇ ਅਤੇ ਇੱਕ ਜਿਹੜਾ ਦੁਕਾਨਦਾਰ ਹੋਲਡਰ ਆਪੇ ਇੱਕ ਦੂਜੇ ਨਾਲ ਸਹਿਯੋਗ ਕਰਕੇ ਉਹਨਾਂ ਦਾ ਮਾਲ ਖਰੀਦਣਗੇ ਔਰ ਖਰੀਦ ਕੇ ਨੈਕਸਟ ਜਿਹੜਾ ਅਸੀਂ ਆਪਾਂ ਵੱਡੇ ਵਪਾਰੀ ਆ ਉਹਨਾਂ ਕੋਲ ਮਾਲ ਨਾ ਲੈਂਦੇ ਹੋਏ ਆਪਾਂ ਵਾਪਸ ਦੇ ਵਿੱਚ ਮਾਲ ਜਿਹੜਾ ਹੈ ਉਹਨਾਂ ਲਾਇਸੈਂਸ ਹੋਲਡਰਾਂ ਨੂੰ ਅਸੀਂ ਮਾਲ ਦੇ ਦਾਂਗੇ ਤਾਂ ਕਿ ਉਹ ਮਾਲ ਆਪਣਾ ਸਾਰਾ ਵੇਚ ਸਕਣ। ਅਗਲੇ ਸਾਲ ਦੀ ਤੁਹਾਡੀ ਕੀ ਪੋਲਿਸੀ ਹੈ? ਅਗਲੇ ਸਾਲ ਜਿਹੜਾ ਦੇਖੋ, ਜੇ ਪਹਿਲਾਂ ਅਸੀਂ ਜਿਹੜਾ ਇੱਥੇ ਐਡਵਾਂਸ ਪਟਾਕਾ ਖਰੀਦਿਆ, ਨੈਕਸਟ ਟਾਈਮ ਅਸੀਂ ਪਹਿਲਾਂ ਸੋਚਾਂਗੇ ਕਿ ਅਗਲੇ ਹਾਈ ਕੋਰਟ ਦਾ ਜੇ ਕਿਸੇ ਨੇ ਇਹੋ ਜਿਹਾ ਕੋਈ ਆਰਡਰ ਕਰਨਾ ਜਾਂ ਦੇਣਾ ਹੋਵੇ, ਇਹ ਸਾਨੂੰ ਆਰਡਰ ਜਿਹੜਾ 3 ਮਹੀਨੇ ਪਹਿਲਾਂ ਵੀ ਕਮ ਸੇ ਕਮ ਦੇ ਦੇਣ ਕਿ ਤਾਂ ਕਿ ਅਸੀਂ ਜੋ ਵੀ ਅੱਗੇ ਆਪਣਾ ਵਪਾਰ ਕਰਨਾ ਉਸ ਵਿੱਚ ਵਪਾਰ ਨੂੰ ਅਸੀਂ ਸੋਚ ਵਿਚਾਰ ਕੇ ਅਸੀਂ ਆਪਣਾ ਮਾਲ ਖਰੀਦੀ ਔਰ ਵੇਚੀਏ।